ਬੜੀ ਮਿਹਰਬਾਨੀ ਸਹੀ ਕਿ ਲੱਥਾ ਕੋਈ ਨਹੀਂ ਮਗਰੋਂ ਹੁਣ ਤਾਈ ਦੁੱਖਾਂ ਨਾਲ ਗੱਢੀ ਹੋਣ ਨੇਤ ਦਾ ਹਜ਼ੂਰ ਕਿ ਲੱਥਾ ਕੋਈ ਨਹੀਂ ਮਗਰੋਂ ਹੁਣ ਤਾਈ ਦੁੱਖਾਂ ਨਾਲ ਗੱਢੀ ਹੋਣ ਨੇਤ ਦਾ ਛੱਲ ਨਿਕਲ ਖਲੋਤ ਤਲੀਆਂ ਤੇ ਮੌਕਾ ਕੋਈ ਨਹੀਂ ਪੀਉਣ ਨੇਤ ਦਾ ਸਹੀ ਕਿ ਛੱਲ ਨਿਕਲ ਖਲੋ ਤੇ ਤਲੀਆਂ ਤੇ ਮੌਕਾ ਕੋਈ ਨਹੀਂ ਪੀਵਣ ਨਿਤ ਦਾ ਤੇ ਅੱਧ ਉਮਰ ਮੇਰੀ ਦਾ ਖਾਜ ਗਿਆ ਹੈ ਅੱਧ ਉਮਰ ਮੇਰੀ ਦਾ ਖਾਜ ਗਿਆ ਹੈ ਰੋ ਵਾਂਗ ਵਿਲੇਵਣ ਨਿਤ ਦਾ ਬਣ ਵਾਰੀ ਦਾ ਆ ਕੇ ਬਤਾਪ ਗਿਆ ਹੈ ਉਹਦਾ ਰਸੋਣ ਮਨੇਵਣ ਨਿਤ ਦਾ ਨਵਾਜ਼ਿਸ਼ ਬੜੀ ਮਿਹਰਬਾਨੀ ਅੱਲਾਹ ਸਲਾਮਤ ਰੱਖਣੇ ਹਜ਼ੂਰ ਕੇ ਇਸ ਦੌਰ ਚ ਵਾਸਤੇ ਲੁਚਿਆਂ ਦੇ ਕਾਨੂੰਨ ਤੇ ਕਾਇਦਾ ਹੀ ਕੋਈ ਨਹੀਂ ਖਿੱਚੀ ਸਾਹਿਬ ਇਸ ਦੌਰ ਚ ਵਾਸਤੇ ਲੁਚਿਆਂ ਦੇ ਕਾਨੂੰਨ ਤੇ ਕਾਇਦਾ ਹੀ ਕੋਈ ਨਹੀਂ ਮਰ ਗਏ ਅਸ਼ਰਾਫ ਸ਼ਰਾਫਤ ਵਿੱਚ ਇਨਸਾਫ ਬਕਾਇਦਾ ਹੀ ਕੋਈ ਨਹੀਂ ਤੇ ਗੱਲ ਸਾਊਦੀ ਆਕਿਬ ਹੇਕਰ ਦਾ ਗੱਲ ਸਾਊਦੀ ਆਕਿਬ ਹੇਕਰ ਦਾ ਮੇਰਾ ਠੋਸ ਮੋਹਦਾ ਹੀ ਕੋਈ ਨਹੀਂ ਜਿੱਥੇ ਆਪਣੀ ਨਸਲ ਬੁਣੀਂਦੀ ਹੋਵੇ ਉੱਥੇ ਸੰਗਤ ਦਾ ਫਾਇਦਾ ਹੀ ਕੋਈ ਨਹੀਂ ਹਜ਼ੂਰ ਪੋਲਾ ਜਿਹਾ ਸ਼ਹਿਰ ਕਿ ਬੂਆ ਪੋਲਾ ਜਿਹਾ ਰੋਜ਼ ਭਵਾਂ ਸਮਨਾ 5 ਸਾਲ ਪੁਰਾਣੀ ਭੁੱਲ ਤੇ ਸਮਝ ਨਹੀਂ ਆ ਰਹੀ ਮਹਿਫਲ ਮੇਰੇ ਗੱਲ ਮੇਰੇ ਬਾਂਧੂ ਤੂੰ ਜਾ ਰਹੇ ਕਿ ਬੂਆ ਪੋਲਾ ਜਿਹਾ ਰੋਜ਼ ਭਵਾਂ ਸਮਨਾ 5 ਸਾਲ ਪੁਰਾਣੀ ਭੁੱਲ ਤੇ ਰੁਖਸਾਰ ਤੇ ਮੰਜ਼ਰ ਹਜਵਾਂ ਦਾ ਜਿਵੇਂ ਸ਼ਬਨਮ ਹੁੰਦੀ ਹੈ ਗੁਲ ਤੇ ਹਰ ਰਾਤ ਉਡੀਕ ਦੀ ਤਸਬੀਹ ਕਰਨੀ ਸਾਈਂ ਹਰ ਰਾਤ ਉਡੀਕ ਦੀ ਤਸਬੀਹ ਕਰਨੀ ਡਾਣਾ ਸਬਰ ਦਾ ਮੁਣਕਾ ਤੁਲ ਤੇ ਸਿੰਘ ਸੇਜ ਤੇ ਆ ਕੇ ਬਿੰਜ ਬਾਣਾ ਜਿਵੇਂ ਤਿਤਲੀ ਬਾਂਧੀ ਹੈ ਫੁੱਲ ਤੇ ਸਾਈਂ ਮੇਰੇ ਦੁੱਖ ਸੁੱਖ ਵਿੱਚ ਮੇਰੇ ਕੋਲ ਲੱਗਦੇ ਮੇਰੇ ਦੁੱਖ ਸੁੱਖ ਵਿੱਚ ਮੇਰੇ ਕੋਲ ਲੱਗਦੇ ਡਿੱਕੀ ਵਕਤ ਮਿਸਾਲੀ ਅੰਦਲ ਮੈਨੂੰ ਕਾਈ ਨਹੀਂ ਕਾਣ ਹਯਾਤੀ ਦੀ ਚੰਗੇ ਸਜਣ ਸੰਭਾਲੀ ਅੰਦਲ ਮੈਨੂੰ ਕਾਈ ਨਹੀਂ ਕਾਣ ਹਯਾਤੀ ਦੀ ਚੰਗੇ ਸਜਣ ਸੰਭਾਲੀ ਅੰਦਲ ਮੇਰੇ ਪਿਆਰ ਪਰੀ ਤੇ ਗੁਲਸ਼ਨ ਦੀ ਮੇਰੇ ਪਿਆਰ ਦੇ ਆਕਿਬ ਗੁਲਸ਼ਨ ਦੀ ਕੀਤੀ ਸੁੱਖ ਰਖਵਾਲੀ ਅੰਦਲ ਚੰਗੇ ਬੋਲੀ ਅੱਲਾ ਪਾਕ ਅਤਾ ਕੀਤਨ ਲਾਜ ਸੰਗਤ ਦੀ ਪਾਲੀ ਅੰਦਲ ਬੜੀ ਮਿਹਰਬਾਨੀ ਜਨਾਬ ਸ਼ੇਰ ਮਹਿਫਲ ਬਿਲਕੁਲ ਸਾਇ ਗਈ ਹੈ ਨਹੀਂ ਠੀਕ ਤਾਂ ਮੈਂ ਚਲਾ ਜਾਂਦਾ ਵਾਪਸ ਬਜ਼ੁਰਗਾਂ ਤੁਹਾਡੀ ਨਜ਼ਰ ਸ਼ੇਰ ਭਾਈ ਰਾਜਾ ਸਾਹਿਬ ਕਿ ਦੰਦ ਕਰਬਾਨ ਗਿਣੀ ਦੇਣ ਘਰ ਜੰਮਿਆਂ ਦੇ ਵੈਸੇ ਯਾਦ ਜ਼ਬਾਨੀ ਸਾਲ ਆਉਂਦੇ ਨੇ ਦੰਦ ਕਦਣ ਗਿਣੀ ਦਿਨ ਘਰ ਜੰਮਿਆਂ ਦੇ ਵੈਸੇ ਯਾਦ ਜ਼ਬਾਨੀ ਸਾਲ ਆਉਂਦੇ ਨੇ ਗੱਲਾਂ ਮਨਸ ਗੱਲਾਂ ਸੁਣ ਕੇ ਜਿਹੜੇ ਬੰਨ ਲੈਂਦੇ ਨੇ ਕਦਾਂ ਮਨਸੁਖ ਕਹਿੰਦੇ ਨਾਲ ਆਉਂਦੇ ਨੇ ਹਜ਼ੂਰ ਤੇ ਗੁੱਟੀ ਅਸਰ ਵੀ ਖਾਂਦੀ ਹੈ ਮਰਦਿਆਂ ਤਾਈਂ ਗੁੱਟੀ ਅਸਰ ਵੀ ਖਾਂਦੀ ਹੈ ਮਰਦਿਆਂ ਤਾਈਂ ਚੰਗੇ ਬੋਲੀ ਨਿਮਕ ਹਲਾਲ ਆਉਂਦੇ ਨੇ ਆਪੇ ਸਿਆਬ ਕਰਦੇ ਨੇ ਝੁਲੀਆਂ 'ਚ ਜਿਹੜੇ ਆ ਕੇ ਬਕੀਮਤੀ ਲਾ ਲਾਉਂਦੇ ਨੇ ਸਹੀ ਕਿ ਜਿੱਥੇ ਦਿਲ ਨੇ ਆਣ ਕੇ ਸੌਂ ਲਾ ਲਓ ਸਾਡਾ ਸ਼ੌਕ ਤਾਂ ਘਟਿਆ ਕੋਈ ਨਾ ਹਾਜੀ ਜਰੋਲਾ ਸਾਹਿਬ ਜੀ ਮੁਹੰਮਦ ਬਨਸ਼ਾ ਮੇਰੇ ਮੋਹਤਰਮ ਮੁਹੰਮਦ ਬਨਸ਼ਾ ਜਰੋਲਾ ਸਾਹਿਬ ਕਿ ਜਿੱਥੇ ਦਿਲ ਨੇ ਆਣ ਕੇ ਸੌਂ ਲਾ ਲਓ ਮੇਰਾ ਸ਼ੌਕ ਤਾਂ ਘਟਿਆ ਕੋਈ ਨਾ
ਤੁਹਾਡੀ ਹਰ ਅਜ਼ਮਾਇਸ਼ ਦੇ ਸਾਹਮਣੇ ਕੀਤੇ ਨੋ ਪਿੱਛਾ ਪੈਰ ਤਾਂ ਫਟਿਆ ਕੋਈ ਨਾ ਤੇ ਤੁਸਾਂ ਬਾਈ ਤੇ ਸਾਈ ਕੇ ਬਾਈ ਚਾ ਬਣੀਆਂ ਰਫੀ ਕੌੜਾ ਸਾਹਿਬ ਤੁਸਾਂ ਬਾਈ ਤੇ ਸਾਈ ਕੇ ਬਾਈ ਚਾ ਬਣੀਆਂ ਮੂੰਹ ਇੱਕਦੇ ਵਟਿਆ ਕੋਈ ਨਾ ਪਿੱਛਾ ਆਪ ਹਟ ਗਏ ਉਹ ਖੋੜੀਆਂ ਤੂੰ ਤੁਹਾਨੂੰ ਆਖ ਕੇ ਵੀ ਸਟਿਆ ਕੋਈ ਨਾ ਬੜੀ ਮਿਹਰਬਾਨੀ ਨਵਾਜ਼ਿਸ਼ ਦੋਸਤੋ ਬਹੁਤ ਹੀ ਅੱਛਾ ਕਲਾਮ ਗੁਸ਼ ਗੁਜ਼ਾਰ ਕਰ ਰਿਹਾ ਵੱਡਾ ਮੂੰਹ ਨਾਲ ਹਰ ਕੋਈ ਬਣ ਬਣਦਾ ਪਰ ਕੁਝ ਕਿਰਦਾਰ ਵੀ ਹੋਵੇ ਮਿਸਾਲ ਨੂੰ ਦੇਖਣਾ ਕਿ ਵੱਡਾ ਮੂੰਹ ਨਾਲ ਹਰ ਕੋਈ ਬਣ ਬਣਦਾ ਹੈ ਪਰ ਕੁਝ ਕਿਰਦਾਰ ਵੀ ਹੋਵੇ ਹੀਰਾ ਆਖਿਰ ਹੀਰਾ ਹੁੰਦਾ ਏ ਭਾਵੇਂ ਟੋਟੇ ਚਾਰ ਵੀ ਹੋਵੇ ਤੇ ਰੱਖੋ ਪਰਖ ਮੁਲਾਜ਼ਮ ਨਸਲਾਂ ਦੀ ਉਹ ਭਾਵੇਂ ਪਿੜ ਵਿੱਚ ਹਾਰ ਵੀ ਹੋਵੇ ਉਹ ਬੰਦਾ ਰਹੀਆ ਸਦਾ ਵੇ ਖੁਸ਼ ਹੋ ਕੇ ਅੱਗੂ ਕੋਈ ਸਰਦਾਰ ਵੀ ਹੋਵੇ ਵਸੀਮ ਖਿੱਚੀ ਬੜਾ ਸੁਣ ਕਿ ਹੱਥ ਕੋਈ ਕੋਈ ਰਹੀਆ ਤੇ ਦੇ ਸਕਦਾ ਪਰ ਉਂਝ ਸਰਦਾਰ ਤਾਂ ਸਾਹਿਬ ਬਣਦਾ ਮਿਹਰਬਾਨੀ ਕਿ ਹੱਥ ਕੋਈ ਕੋਈ ਰਹੀਆ ਤੇ ਦੇ ਸਕਦਾ ਹੈ ਪਰ ਉਂਝ ਸਰਦਾਰ ਤਾਂ ਸਾਹਿਬ ਬਣਦੇ ਨੇ ਡਿੱਡੂ ਮੁਖਲਿਸ ਇੱਕ ਇਨਸਾਨ ਹੁੰਦਾ ਉਹ ਤੋਂ ਤਾਬਿਆਦਾਰ ਤਾਂ ਸਾਹਿਬ ਬਣਦੇ ਨੇ ਤੇ ਗੱਲ ਨਾਲ ਮੁਲਾਜ਼ਮ ਖੱਟ ਲੈਂਦੇ ਨੇ ਉਂਝ ਗੱਲ ਦਾ ਹਾਰ ਤਾਂ ਸਾਹਿਬ ਬਣਦੇ ਨੇ ਉਹ ਲਜਪਾਲ ਸਦਾਵਣਾ ਬਹੁਖਾ ਦਾ ਮਨ ਸਚਿਆਰ ਤਾਂ ਸਾਹਿਬ ਬਣਦੇ ਕੋਈ ਮਜ਼ਾ ਆਉਂਦਾ ਤਾਂ ਕੋਈ ਨਾ ਬੜੇ ਖੋਲ ਕੇ ਤਾੜੀ ਮਾਰ ਮਿਹਰਬਾਨੀ ਮਲਕ ਵਸੀਮ ਖਿੱਚੀ ਸਾਹਿਬ ਬੜੀ ਮਿਹਰਬਾਨੀ ਬਾਈ ਮਲਕ ਵਸੀਮ ਖਿੱਚੀ ਸਾਹਿਬ ਤੁਹਾਡੀ ਆਮਦ ਤੇ ਸਤਿਗੁਰ ਸੁਬੀਲਾ ਜੀ ਆਇਆਂ ਨੂੰ ਬੇੜਾ ਤੋਲੀ ਨਜ਼ਰ ਕਰ ਰਿਹਾ ਹਾਂ ਕਿ ਕਾਇਨਾਤ ਚ ਤੇਰੇ ਸਿਰ ਦੀ ਸਾਂ ਤੇਰੀ ਜ਼ਾਤ ਤੋਂ ਅਫਜ਼ਲ ਵੱਧ ਕੋਈ ਨਾ ਵੰਗੂ ਨੌਕਰਾਂ ਅੰਦਰ ਨਿਭਾਈ ਆਇਆ ਤੇਰੇ ਹੁਕਮ ਨੂੰ ਕੀਤਾ ਰੱਦ ਕੋਈ ਨਾ ਤੇ ਤੁਸੀਂ ਆਵਣ ਜਾਵਣ ਭੁੱਲ ਗਏ ਹੋ ਉਹ ਮੇਰੇ ਰਾਹ ਵਿੱਚ ਉਹ ਜਿਹੀ ਕਦ ਕੋਈ ਨਾ ਜੇ ਤੇਰੀ ਨੀਅਤ ਮੇਰਾ ਸਿਮ ਸਾਫ ਹੁੰਦੀ ਮੇਰਾ ਘਰ ਕਾ ਔਕਾਫ ਦਾ ਪਦ ਕੋਈ ਨਾ ਬੜੀ ਮਿਹਰਬਾਨੀ ਸਲਾਮਤ ਰਹੋ ਬੜੀ ਮਿਹਰਬਾਨੀ ਜਨਾਬ ਮੈਂ ਜਿਹੜੀ ਇਸ ਤਰ੍ਹਾਂ ਦਾ ਸੁਖਨ ਦੇ ਰਿਹਾ ਬਹੁਤ ਹੀ ਅੱਛੇ ਲਿਖਾਰੀ ਖੂਬਸੂਰਤ ਸੋਚਾਂ ਦੇ ਵਾਲੇ ਨੌਜਵਾਨ ਲਿਖਾਰੀ ਮੇਰੀ ਮੁਰਾਦ ਤੁਹਾਡੀ ਭਰਪੂਰ ਤਾਲੀਆਂ ਦੇ ਵਿੱਚ ਜਨਾਬ ਮੋਹਤਰਮ ਅਹਿਮਦ ਹਸਨ ਸਾਹਿਬ ਜਨਾਬ ਮੋਹਤਰਮ ਅਹਿਮਦ ਹਸਨ ਸਾਹਿਬ ਬੜੀ ਮਿਹਰਬਾਨੀ।